भाई फसल नूं पुत्तां वांगू कह जांदा कि पुत्तां वांगू पालिया जांदा फसल नूं, पर इह तां नहीं कदे सुणिया सी कि पुत्त नूं आपे पाल के आपे मारना होवे। हुण फसल दे विच कुछ आवे ही ना तां फिर उहदा फसल दा करिए की जी, हुण खड़ी करके फिर अगे कटाई पै सिर ते उह अलग खर्चा पएगा कंबाइन दा, फिर उस तों बाद पराली नूं सांभण वास्ते उहदे वास्ते अलग लेबर चाहीदी है, तो जो दाना बिच है नहीं तो फिर असी खर्चा कितों करांगे। ये चंडीगढ़ तो बड़ा शहर मन्ने जाता है, कहिंदा हर बंदी सुनवाई हुंदी है, राजधानी मन्ने जाता पंजाब की भी हरियाणे की भी, थोड़ी भी सुनवाई नहीं हो रही? साड़ी सुनवाई कोई खेतीबाड़ी डॉक्टर किसी ना कोई सलाह मशवरा साडे तो कोई पहला पुछेगा तो बीडीओ ऑफिस हों दफ्तर हों बंद ही करते इन्हों ने अगे सारा कुछ दंदे थे जिमीदारा हूँ कोई कुछ दे रहे भाई किन्ने एकड़ बाहन लगी तुम जमीन हूँ जी फसल अपनी झोने की? ये दस दस किले है जी इतने। अच्छा दस एकड़ सारी बाहन ये खत्म है बिल्कुल। परिवार नाल सलाह की भाई क्योंकि बहुत मुश्किल दे नाल तुसीं झोना लाया कद्दू किया दवाइया स्प्रे किया सब कुछ परिवार को दस के आयो कि असीं बाहन लगे हाँ? सलाह नाल ही हुंदा जी सारा काम। बड़ी मुश्किल दे नाल किसानां ने 6 महीने के करीब हो के अपनी जिहड़ी पुत्तां वांगू फसल पाली सी झोने की, पर भयानक जिहड़ा वायरस आया जिस दे कारण पंजाब दे विच हज़ारां एकड़ इस वायरस के कारण झोने की फसल बर्बाद हो गई। तस्वीरां तुहानूं दिखाउण जा रहे हैं जिथे कि किसान अपने ट्रैक्टर के नाल उसे झोने की फसल वाहण लई मजबूर हो गया, जिस झोने की फसल दे बहुत उम्मीदां सी, बहुत सोचिया सी कि इस झोने की फसल तो बाद वो अपना कर्जा भी लाएगा तो नाल दी नाल अपना आप बच्चों का भविख भी बनाएगा, पर इस भयानक बीमारी ने किसानां दी आसां दे उत्ते पानी फेर दिता। तुसीं देखो ये किसान है मजबूर हो गया है, ये तस्वीर तुहानूं जिहड़ी दिखाउण जा रहे हां जिथे कि पंजाब नुकसान हो रहे ने झोने की फसल दे, दूजे पासे चंडीगढ़ के किसानों के कोल कुछ क जमीन बची है जो कि वह भी कई किसानों ने ठेके के उत्ते लई हुई है। आ तुसीं देखो कि ये किसान जिहड़ा आ रहा ट्रैक्टर लई तां इस किसान ने भी ठेके जमीन लई हुई है, किसान की फसल जिहड़ी बिल्कुल इस वायरस के कारण बर्बाद हो गई। बड़े पत्थर दिल करके देखो किसान अपनी ये फसल जिहड़ी बाह रहा है, पर बड़ा औखा हुंदा है जदों उही पुत्तां वांगू पाली फसल नूं आपणे हत्थां नाल वाहणा पैंदा, रोटावीटर फेरिया जा रहा है। काफ़ी दिनों तुहानूं किसानां दीआं इह खबरां दिखा रहे हां, बड़ा कड़ा दिल करके जिहड़ा इस कदम चुकना पैंदा है। किसान साडे नाल गलबात करांगे कि इह जी मजबूरी की होगी कि जिहड़ा उहनां नूं इह फसल वाहणी पैगी, ते भाई जी की कारण हो गया कि तुसीं अज फसल वाहण लई मजबूर हो गए? बड़ियां आसां रखियां सी तुसीं कि इस झोने की फसल के विचों काफ़ी कुछ उम्मीदा होंदिया ने किसान नूं, पर कारण की बनिया? कारण ये जिहड़े चाइना वायरस आया जी उहदे करके सानूं ये फसल है जिहड़ी साडी सारी खराब हो गई है। ये जदों दी लाई है उदों तो ग्रोथ बिल्कुल सही सीगी, पर थोड़ा टाइम बीतण ते बाद ये मतलब कुछ बूटे है जिहड़े ग्रोथ पूरी कर गए ते कुछ बूटियां दी ग्रोथ है जिहड़ी बिल्कुल घट गई, उस करके जिहड़ा नसारा है वह भी जिहड़े ठीक बूटे आ उन्हां नूं तां थोड़ा बहुत है, बाकी सारी फसल है जिहड़ी 70% खत्म हो गई है। अच्छा, सारी ठेके ते अपनी है? नहीं, ठेके ते जमीन है जी सारी। अच्छा, ये 40,000 रुपये ठेके दे हिसाब नाल साडे कोल जमीन है जिहदे ते 20,000 रुपया खर्चा उपर आ गया ते बाकी ठेका हो गया, ये 40-45,000 रुपया सानूं मतलब खर्चा इहदा पै गया। ये चंडीगढ़ दी जमीना ने? ये चंडीगढ़ यूटी दी जमीन है, जे चंडीगढ़ प्रशासन कदे साडी गल्ले इत्थे आ के कदे सार नहीं लई उन्होंने भी फसल किदा है इत्थे, सब तो पहलां तां इत्थे जिहड़ी नदी चलदी है साडे नाल इहदे इहदा बहुत ज़्यादा नुकसान सानूं हुंदा। अच्छा, कोई स्प्रे नहीं बई करके देखी इसदे उत्ते कि जिहड़ा? स्प्रेयां कर लईआं जी, 3-4 स्प्रेयां असीं इहदे ते कर लईआं, जो दुकानदार दसदा है पेस्टीसाइड वाला उह आपां कर दिंदे हां, लेकिन फर्क कोई नहीं पिआ है। क्या लगता है बीच प्रॉब्लम है या फिर स्प्रे ही कम नहीं कर रही, कारण की लग्या? तुम डॉक्टर जो माहिर ने खेतीबाड़ी डॉक्टर ने उन्होंने भी गलबात करके देखी होनी कि क्या पता लगे थोड़ा? नहीं, चंडीगढ़ प्रशासन के कोल यह जो कोई डॉक्टर ही नहीं है जी जे खेतीबाड़ी बारे सानू कोई आन के सलाह मशवरा दे सकन भी ये तुम स्प्रे करनी है या नहीं करनी है, इतने कोई पुछद ही नहीं है। चंडीगढ़ लवारसो किसान इतने चंडीगढ़ लवारस है जी,
ਕੋਈ ਸੁਣਵਾਈ ਨਹੀਂ। ਪਿੰਡਾਂ ਦੇ ਜਿੰਨੇ ਵੀ ਵਸਨੀਕ ਹੈ, ਪਿੰਡ ਐਗਰੀਕਲਚਰ ਹੈ, ਡੈਰੀ ਹੋਇਆ, ਇਹ ਸਾਰੇ ਲਵਾਰਸ ਹੈਗੇ ਇੱਥੇ। ਪਰ ਤੁਹਾਡੇ 50 ਪਿੰਡ ਉਜਾੜ ਕੇ ਵਿੱਚ 28 ਪਿੰਡ ਉਜਾੜੇ, 22 ਪਿੰਡ ਵਸਦੇ ਨੇ, 22 ਪਿੰਡਾਂ ਨੂੰ ਉਜਾੜ ਕੇ ਵੀ ਫਿਰ ਵੀ ਸੁਵਿਧਾ ਨਹੀਂ ਮਿਲ ਰਹੀ 28 ਪਿੰਡ ਉਜਾੜ ਕੇ? ਬਿਲਕੁਲ ਸੁਵਿਧਾ ਨਹੀਂ ਹੈ ਜੀ, ਕੋਈ ਨਹੀਂ ਪੁੱਛਦਾ ਇੱਥੇ ਆ ਕੇ, ਕੋਈ ਜ਼ਿਮੀਂਦਾਰ ਅਤੇ ਡੈਰੀ ਵਾਲੇ ਦੀ ਤਾਂ ਕੋਈ ਸਾਰੀ ਨਹੀਂ ਲੈਂਦਾ ਇੱਥੇ ਆ ਕੇ। ਹਾਂਜੀ, ਇਹਦੇ ਨਾਲ ਤੁਸੀਂ ਕੁਝ ਉੱਚ ਅਧਿਕਾਰੀਆਂ ਨਾਲ ਨਹੀਂ ਗੱਲਬਾਤ ਕੀਤੀ, SDM ਸਾਹਿਬ ਨਾਲ, ਕਿਉਂਕਿ ਚੰਡੀਗੜ੍ਹ SDM ਸਾਹਿਬ ਨੇ ਉਹਨਾਂ ਨਾਲ ਗੱਲਬਾਤ ਕੀਤੀ ਹੋਈ? ਨਹੀਂ, ਉੱਥੇ ਤਾਂ ਵੈਸੇ ਨਹੀਂ ਗਏ ਅਸੀਂ ਉਹਨਾਂ ਕੋਲ। ਪਰ MC ਇੱਥੋਂ ਦੇ MC ਨਾਲ ਗੱਲ ਕੀ, ਉਹ ਪਹੁੰਚਾ ਦੇਵੇ ਅੱਗੇ ਜਾ ਕੇ ਪ੍ਰਸ਼ਾਸਨ ਕੋਲ ਗੱਲ ਕੋਈ? ਨਹੀਂ, ਉਹ ਵੀ ਨਹੀਂ ਇੱਥੇ ਹੈ ਜੀ, ਦੇਖਦੇ ਨਹੀਂ ਇੱਥੇ ਆ ਕੇ, ਕੋਈ ਪੁੱਛਦਾ ਹੀ ਨਹੀਂ ਹੈ ਨਾ। ਬਿਲਕੁਲ, ਤੁਸੀਂ ਦੇਖੋ ਕਿ ਜਿਹੜੇ ਕਿਸਾਨ ਨੇ ਬੜੇ ਮੁਸ਼ਕਲ ਦੇ ਨਾਲ, ਇਹ ਦੁੱਖ ਭਰੀ ਜਿਹੜੀ ਘੜੀ ਉਹਨਾਂ ਦੇ ਉੱਤੇ ਆਈ ਹੈ, ਪੂਰੇ ਪੰਜਾਬ ਦੇ ਵਿੱਚ ਇੱਕ ਪਾਸੇ ਕਿਸਾਨ ਦੁਖੀ ਹੈ, ਦੂਜੇ ਪਾਸੇ ਚੰਡੀਗੜ੍ਹ ਦੇ ਕਿਸਾਨਾਂ ਨੂੰ ਵੀ, ਜਿਹਨਾਂ ਸ਼ੌਂਕ ਹੈ ਕਿਸਾਨੀ ਦਾ, ਖੇਤੀ ਦਾ, ਬੜੀ ਮੁਸ਼ਕਲ ਦੇ ਨਾਲ ਜ਼ਮੀਨ ਹੈ 40,000 ਠੇਕੇ ਨੂੰ ਇਹ ਜਿਹੜੀ ਲਈ ਸੀ, ਪਰ ਸਾਰੀ ਦੀ ਸਾਰੀ ਨੂੰ ਹੀ ਇਹ ਜਿਹੜੀ ਚਾਈਨਾ ਵਾਇਰਸ ਆਇਆ, ਉਸਦੇ ਕਾਰਨ ਇਹ ਫਸਲਾਂ ਜਿਹੜੀਆਂ ਬਰਬਾਦ ਹੋ ਗਈਆਂ। ਅਤੇ ਕੀ ਉਮੀਦ ਲੱਗਦੀ ਹੈ? ਚੰਡੀਗੜ੍ਹ ਨੂੰ ਤਾਂ ਵੱਡਾ ਸ਼ਹਿਰ ਮੰਨਿਆ ਜਾਂਦਾ, ਕਹਿੰਦਾ ਹਰ ਬੰਦੇ ਸੁਣਵਾਈ ਹੁੰਦੀ ਹੈ, ਰਾਜਧਾਨੀ ਮੰਨਿਆ ਜਾਂਦਾ ਪੰਜਾਬ ਦੀ ਵੀ, ਹਰਿਆਣੇ ਦੀ ਵੀ, ਤੁਹਾਡੀ ਵੀ ਸੁਣਵਾਈ ਨਹੀਂ ਹੋ ਰਹੀ? ਕੋਈ ਸਾਡੀ ਸੁਣਵਾਈ ਨਹੀਂ ਹੈ ਨਾ ਜੀ, ਕੋਈ ਅਧਿਕਾਰੀ ਨਹੀਂ ਦੇਖਣਾ ਆਇਆ? ਕੋਈ ਦੇਖਣਾ ਜੀ ਨਾ। ਅੱਛਾ, ਕੋਈ ਖੇਤੀਬਾੜੀ ਡਾਕਟਰ ਕਿਸੇ ਨਾਲ ਕੋਈ ਸਲਾਹ ਮਸ਼ਵਰਾ? ਸਾਡਾ ਤਾਂ ਕੋਈ ਪਹਿਲਾਂ ਪੁੱਛੇਗਾ ਤਾਂ BDO ਆਫਿਸ ਹੁੰਦਾ, ਦਫ਼ਤਰ ਹੁੰਦਾ ਤਾਂ ਉਹ ਬੰਦ ਹੀ ਕਰਤੇ ਇਹਨਾਂ ਨੇ, ਅੱਗੇ ਸਾਰਾ ਕੁਝ ਦਿੰਦੇ ਤੇ ਜ਼ਿਮੀਂਦਾਰਾਂ ਨੂੰ, ਹੁਣ ਕੋਈ ਕੁਛ ਦੇ ਰਿਹਾ ਜੀ। ਅੱਛਾ, ਕਿੰਨੇ ਕੁ ਜਿਹੜੇ ਕਿਸਾਨ ਤੁਹਾਡੇ ਡੱਡੂ ਮੱਜਰੇ ਦੇ ਜਿਹੜੇ ਕਿਸਾਨ ਨੇ ਇੱਥੇ ਖੇਤੀ ਕਰਦੇ ਨੇ, ਹੁਣ ਵੀ ਠੇਕੇ 'ਤੇ ਲਈ ਹੋਈ ਜ਼ਮੀਨ? 50% ਹੈ ਜੀ। ਅੱਛਾ, ਹਾਂ, ਜ਼ਮੀਨ ਹੈਗੀ 50%। 50%, ਹਾਂਜੀ ਜੀ। ਲੋਕ ਠੇਕੇ 'ਤੇ ਲੈ ਕੇ ਬਾਹਰ ਹੀ ਕਰਦੇ ਜੀ? ਹਾਂ, ਹੁਣ ਸਾਰੀ ਇਹ ਸਾਰੇ ਦੇ ਸਾਰੇ ਖਤਮ ਹੈ ਜੀ। ਅੱਛਾ, ਜੀਰੀ ਜਿਹੜੀ ਲਾਈ ਹੋਈ ਸਾਰੀ ਖਤਮ ਹੈ। ਕਿਹੜਾ ਕਿਹੜਾ ਬੀਜ ਪਾਇਆ ਸੀ ਇੱਦਾਂ ਦਾ, ਜਿਹੜਾ ਪ੍ਰੋਬਲਮ ਆ ਗਈ ਇੱਦਾਂ ਦੀ? ਬੀਜ ਤਾਂ ਨਵੇਂ 3-4 ਬੀਜ ਪਾਏ ਹੋਏ, ਸਾਰੇ ਨੂੰ ਹੋ ਗਏ ਜੀ। ਹਾਂਜੀ, ਕੋਈ ਸਿੱਧੀ ਬਿਜਾਈ ਵੀ ਕੀਤੀ ਸੀ ਜਾਂ? ਨਹੀਂ ਨਹੀਂ, ਉਹ ਨਹੀਂ ਕੀਤੀ। ਅੱਛਾ, ਜਿਹੜੀ ਚਰੀਆਂ ਬੀਜੀਆਂ ਉਹਨਾਂ ਨੂੰ ਕੀੜਾ ਲੱਗਦਾ? ਹਾਂ, ਉਹ ਵੀ ਬੜਾ ਔਖਾ ਜੀ, ਉਹ ਖਤਮ ਹੋ ਰਹੀਆਂ ਸਾਰੀਆਂ। ਪਿਛਲੀ ਵਾਰੀ ਕਣਕ ਦੇ ਵਿੱਚ ਵੀ ਇਹੀ ਹਾਲ ਰਿਹਾ, ਕਣਕ ਦੇ ਵਿੱਚ ਵੀ ਕੋਈ ਝਾੜ ਨਹੀਂ ਆਇਆ ਜੀ, ਉਹ ਵੀ ਪੂਰਾ ਨੁਕਸਾਨ ਜ਼ਿਮੀਂਦਾਰ ਨੂੰ ਝੱਲਣਾ ਪਿਆ। ਹੁਣ ਇਹ ਝੋਨੇ ਦੇ ਵਿੱਚ ਵੀ ਇਹੀ ਬਿਮਾਰੀ ਆ ਗਈ, ਹੁਣ ਵੀ ਇਹੀ ਮਾਰ ਪਈ ਸਾਰੇ ਜ਼ਿਮੀਂਦਾਰਾਂ ਨੂੰ। ਠੇਕਾ ਕਿਵੇਂ ਦਿੱਤਾ ਬਾਈ ਤੁਸੀਂ? ਠੇਕਾ ਤਾਂ ਜੀ ਬਹੁਤ ਕਰਜ਼ਾ ਲੈ ਕੇ ਜਾ ਰਿਹਾ ਜੀ, ਕਿਆ ਕਰੇ, ਬਹੁਤ ਔਖਾ ਹੋਇਆ ਵਾ ਸਾਰੇ ਜ਼ਿਮੀਂਦਾਰਾਂ ਨੂੰ। ਇਸੀ ਟੈਨਸ਼ਨ ਦੇ ਵਿੱਚ ਸਾਡੇ ਬੜੇ ਭਰਾ ਦੀ ਡੈਥ ਹੋ ਗਈ। ਕਿਸ ਟੈਨਸ਼ਨ 'ਚ? ਟੈਨਸ਼ਨ ਜਿਹੜੀ ਕਣਕ ਦਾ ਠੇਕਾ ਦੇ ਆ, ਕਣਕ ਨਿਕਲ ਝਾੜੇ ਨਿਕਲਿਆ ਸਾਰਾ ਕੁਝ। ਅੱਛਾ, ਹਾਂ, ਇਹਦੇ ਵਿੱਚ ਬਿਮਾਰ ਪੈ ਗਏ ਉਹ, ਝਾੜ ਘੱਟ ਨਿਕਲਿਆ ਤਾਂ ਭਰਾ ਸਦਮੇ ਚਲਾ ਗਿਆ। ਬੜੇ ਅਧਿਕਾਰੀ ਨੇ, ਬੜੇ ਅਫਸਰ ਨੇ, BJP ਦੀ ਇੱਥੇ ਮੇਅਰ ਹੈ, BJP ਦੀ ਇੱਥੇ MP ਹੈ, ਕੋਈ ਤਾਂ ਗੱਲਬਾਤ ਕਰਨਾ ਹੁਣ ਤੁਹਾਡੇ ਕੋਲ? ਹਾਂਜੀ, ਨਾ ਕੋਈ ਨਹੀਂ ਹੁੰਦਾ। ਪਰ ਜਦੋਂ ਇਲੈਕਸ਼ਨ ਹੁੰਦੇ ਫਿਰ ਉਦੋਂ? ਉਦੋਂ ਤਾਂ ਬਥੇਰੇ ਆਉਂਦੇ ਆ, ਉਦੋਂ ਤਾਂ ਬਹੁਤ ਆਉਂਦੇ ਆ। ਹਾਂ, ਫਿਰ ਤਾਂ ਬਹੁਤ ਘਰ ਘਰ ਘੁੰਮਦੇ ਆ ਉਹ। ਅੱਛਾ, ਹਾਂ, ਪਰ ਉਸ ਤੋਂ ਪਹਿਲਾਂ ਕੋਈ ਸੁਣਵਾਈ ਨਹੀਂ? ਜਦੋਂ ਜੀਰੀ ਲਾਈ ਜੀ, ਉਸੀ ਟਾਈਮ ਨਦੀਆਂ ਆ ਗਈਆਂ, ਫੁੱਟ ਫੁੱਟ ਦਾ ਰੇਤਾ ਇੱਥੇ ਵੈਸੇ ਚੜ ਗਿਆ ਖੇਤਾਂ 'ਚ। ਅੱਛਾ, ਉਸ ਟਾਈਮ ਵੀ ਬੜੀ ਮਾਰ ਝੱਲਣੀ ਪਈ ਸਾਨੂੰ ਖੇਤਾਂ ਦੇ ਵਿੱਚ। ਕਿੰਨਾ ਖਰਚਾ ਆ ਜਾਂਦਾ ਬਾਈ ਤੁਹਾਡਾ ਇੱਥੇ ਜਿਹੜੀ ਫਸਲਾਂ ਵਾਸਤੇ? 1 ਕਿੱਲੇ 'ਤੇ ਵੀ 50-60,000 ਰੁਪਇਆ ਲੱਗੀ ਜਾਂਦਾ ਜੀ, ਘੱਟ ਤੋਂ ਘੱਟ ਜੀ। ਹਾਂਜੀ, ਅਤੇ ਕੀ ਮੰਗ ਹੈ ਮੁਆਵਜ਼ੇ ਤੁਹਾਡੀ? ਕੀ ਤੁਹਾਨੂੰ ਲੱਗਦਾ ਕਿ ਚੰਡੀਗੜ੍ਹ ਪ੍ਰਸ਼ਾਸਨ ਤੁਹਾਡੀ ਠੇਕੇ? ਇਹ ਤਾਂ ਗੌਰਮੈਂਟ ਆਪਣੇ ਆਪ ਦੇਖ ਕੇ ਦੇ ਵੀ ਸਕਦੀ ਹੈ ਸਾਨੂੰ, ਜੋ ਦੇਣਾ ਹੋਵੇ। 60-70,000 ਰੁਪਇਆ ਕਿੱਲੇ ਦਾ ਤਾਂ ਚਾਹੀਦਾ ਹੀ ਹੈ। ਦੇਖੋ ਜੀ, ਬੰਦੇ ਜ਼ਿਮੀਂਦਾਰ ਨੂੰ ਮਾਰ ਕਿੰਨੀ ਪੈਂਦੀ, ਲੇਬਰ ਵੀ ਪੈਂਦੀ, ਸਪਰੇਹਾਂ, ਖਰਚਾ, ਸਾਰਾ ਕੁਝ, ਬੀਜ ਬਾੜੀਆਂ। ਅੱਜ ਕੱਲ੍ਹ ਤੇਲ ਵੀ ਬੜੇ ਮਹਿੰਗੇ ਹੈ, ਡੀਜ਼ਲ ਵੀ ਮਹਿੰਗਾ ਹੋ ਰਿਹਾ, ਇਸ ਕਰਕੇ ਬੜੀ ਮਾਰ ਪੈਂਦੀ ਹੈ ਜ਼ਿਮੀਂਦਾਰ ਨੂੰ। ਲੋੜ ਕੀ ਪੈ ਗਈ ਸੀ ਹੁਣ ਖੇਤੀ ਕਰਨ ਦੀ? ਕਈ ਲੋਕ ਤਾਂ ਇਹ ਕਮੈਂਟ ਕਰਨਗੇ ਵਿੱਚ, 5 ਕਰੋੜ ਦਾ ਕਿੱਲਾ ਤੁਹਾਡਾ ਇੱਥੇ, ਸਾਡੇ ਪਿੰਡਾਂ ਨੂੰ ਨੌਕਰੀਆਂ ਮਿਲੀਆਂ ਹੋਈਆਂ, ਚੰਡੀਗੜ੍ਹ ਤੁਸੀਂ ਵੱਸਦੇ ਹੋ, ਕਾਰਨ ਕੀ? ਪਹਿਲਾਂ ਤਾਂ ਖੇਤੀ ਕਰਦੇ ਆ ਰਹੇ ਜੀ, ਹੁਣ ਸਾਡੀ ਵੀ ਸਾਰਾ ਸੰਦਾ ਵੰਡਾ ਬਣਿਆ ਹੋਇਆ, ਸਾਡਾ ਕੀਤਾ ਹੈ, ਮਿਲੀ ਹੋਈ ਨੌਕਰੀ ਕੋਈ? ਬੇਰੁਜ਼ਗਾਰ ਹੈ ਜੀ, ਖੇਤੀ ਤੇ ਹੀ ਹੈ ਜੀ। ਪਰ ਕਿਹਾ ਜਾਂਦਾ ਚੰਡੀਗੜ੍ਹ ਨੂੰ ਉਜਾੜ ਕੇ ਜਦੋਂ ਚੰਡੀਗੜ੍ਹ ਵਸਾਇਆ ਸੀ, ਉਸ ਟਾਈਮ ਮੇਰੇ ਖਿਆਲ ਵਾਅਦਾ ਕੀਤਾ ਸੀ ਤੁਹਾਡੇ ਨਾਲ ਕਿ ਹਰ ਪਿੰਡ ਦੇ ਵਿੱਚ, ਹਰ ਘਰ ਦੇ ਵਿੱਚ ਨੌਕਰੀ ਮਿਲੇਗੀ। ਪਰ ਕਿਸੇ ਨੂੰ ਨਹੀਂ ਮਿਲੀ, ਅੱਜ ਤੱਕ ਤਾਂ ਕੋਈ ਜ਼ਿਮੀਂਦਾਰ ਨੂੰ ਪੁੱਛਿਆ ਵੀ ਨਹੀਂ ਹੈ ਪਿੰਡਾਂ ਦੇ ਵਿੱਚ, ਤਾਂ ਬਿਲਕੁਲ ਨਹੀਂ। ਸਾਡੇ ਪਿੰਡਾਂ ਨਾਲ ਮਤਰੇਈ ਮਾਲ ਆ ਸਲੂਕ ਕਰਿਆ ਜੀ। ਅੱਛਾ, ਉਹ ਕਿਵੇਂ? ਕੋਈ ਨੌਕਰੀ ਨਹੀਂ, ਕੋਈ ਰੋਜ਼ਗਾਰ ਨਹੀਂ ਸਾਨੂੰ, ਬਾਹਰ ਦੇ ਜਾਣ ਕੇ ਕਲੋਨੀ ਵਾਲੇ ਬੰਦਿਆਂ ਨੂੰ ਨੌਕਰੀਆਂ ਮਿਲ, ਸਾਰਿਆਂ ਨੂੰ ਉਹਨਾਂ ਨੂੰ ਦਿੰਦੇ ਆ। ਐਜੂਕੇਸ਼ਨ ਵੀ ਆਪਾਂ, ਮੈਂ BA ਕੀਤੀ ਹੋਈ ਆ ਹੁਣ, ਕੋਈ ਰੋਜ਼ਗਾਰ ਨਹੀਂ ਜੀ, ਇੰਪਲੋਇਮੈਂਟ 'ਚ ਵੀ ਮੈਂ ਦਰਜ ਕਰਾ ਕੇ ਆਇਆ। ਅੱਛਾ, ਕੀ ਕੀ ਫੈਸਿਲਿਟੀ ਆ ਤੁਹਾਨੂੰ ਚੰਡੀਗੜ੍ਹ 'ਚ ਰਹਿ ਕੇ, ਸੁਖੀ ਮੰਨਦੇ ਹੋ ਆਪਣੇ ਆਪ ਨੂੰ? ਨਹੀਂ, ਮਤਰੇਈ ਮਾਲ ਆ, ਪਿੰਡਾਂ ਨਾਲ ਤਾਂ ਮਤਰੇਈ ਮਾਲ ਆ ਸਲੂਕ ਕਰ ਰਹੇ ਹਾਂ ਜੀ। ਇਹ ਸੈਕਟਰਾਂ 'ਚ, ਸ਼ਹਿਰਾਂ 'ਚ, ਕਲੋਨੀਆਂ 'ਚ ਜਿੱਥੋਂ ਇਹਨਾਂ ਨੂੰ ਵੋਟ ਆਉਂਦੀ ਆ, ਉੱਥੋਂ ਇਹਨਾਂ ਨੂੰ ਪੂਰੀ ਫੈਸਿਲਿਟੀ ਦਿੰਦੇ ਆ। ਉਹਨਾਂ ਦੀ ਮੇਅਰ ਬਣਦੇ, ਉਹਨਾਂ ਦੀ ਸਾਰਾ ਕੁਝ ਬਣਦਾ ਜੀ, ਪਿੰਡਾਂ ਵਾਲੇ ਤਾਂ ਫਿਰ ਵੀ ਉਹਨਾਂ ਦੀ ਕੋਈ ਸੁਣਵਾਈ ਨਹੀਂ ਜੀ। ਪਰ ਉਹ ਤਾਂ ਕਹਿੰਦੇ ਜਦੋਂ ਕਿਸਾਨੀ ਸੰਘਰਸ਼ ਚੱਲਿਆ ਸੀ, BJP ਨੇ ਵੀ ਇੱਕ ਰੈਲੀ ਕੱਢੀ ਸੀ, ਕਹਿੰਦਾ ਕਿ ਅਸੀਂ ਕਿਸਾਨਾਂ ਦੇ ਨਾਲ ਆ, ਕਿਸਾਨ ਸਾਡੇ ਨਾਲ। 34 ਸੈਕਟਰ ਤੁਸੀਂ ਦੇਖੀ ਹੋਣੀ ਉਸ ਟਾਈਮ ਦੇ ਵਿੱਚ, ਇੱਥੇ ਤਾਂ ਕੋਈ ਆ ਗਿਆ, ਇੱਥੇ ਸਾਡੇ ਕੋਈ ਨਹੀਂ ਆਇਆ ਜੀ।
अच्छा देखो तुम जे किसान ने खड़े ने कल कल गलबात करते हैं भाई जी पंजाब के भी बीमारी ने इसने जो वायरस आया खत्म करती फसल चंडीगढ़ के भी थोड़ा हूँ क खतरनाक इस वायरस ने खत्म कितिया ने चंडीगढ़ प्रशासन की आस लगती पंजाब दावे कर दी सरकार कहते असं मुआवजा देवे किसानों सर चंडीगढ़ इतने सुनवाई नहीं है कोई अपने जेडे पंजाब सारी सुनवाई है इतने आ देखो जी धनास न 5 करोड़ मिले डड्डू मारे 3 करोड़ रुपया कि बिच थोड़ी थोड़ी जमीन रह गई सर इन्हों के उपर उल मतलब वो किया धना 5 करोड़ साढ़े डू मारे 3 करोड़ रुपया उड सेम सड़क है जी सेम सब कुछ है आप च ही पाड़ता सू आप पाड़ता सेम जमीन है जी चंडीगढ़ की कोई सीधा आप कुछ नहीं कर सकते ना घर बना सकते ना कुछ पैरीफेक्ट लाया हुआ अच्छा बी किन्ने एकड़ बाहन लगी तुम जमीन हूँ जी फसल अपनी झोने की यह दस दस किले है जी इतने अच्छा 10 एकड़ सारी बाहन लगी ये खत्म है बिल्कुल इतने चंडीगढ़ प्रशासन से भरोसा करो बी जी क्योंकि जे खबर के नाल प्रशासन जागता है तो कितने का मुआवजा मिल जाएगा नहीं मुआवजा मिले तो असी तो रुक जाएंगे सानू तो कोई चक्कर नहीं जी बाहन का असी बंद कर देने आखर नू कदम चुकना पिया लास्ट कदम हो चुकना पिया है लास्ट कदम है जी होर की करिए परिवार नाल सलाह की बई क्योंकि बहुत मुश्किल के नाल तुसी झोना लाया कद्दू किया दवाइया स्प्रे किया सब कुछ परिवार को दस के आयो कि असी बाहन लगे हाँ सलाह नाल ही हुंदा जी सारा कम तो हाँ जी फसल दे के हुण जे फसल दे विच है ही नहीं कुछ आण जोगा तो फिर फसल रख के की करांगे बई फसल नू पुत्तां वांगू कहा जांदा कि पुत्तां वांगू पालिया जांदा फसल नू पर ਇਹ ਤਾਂ ਨਹੀਂ ਕਦੇ ਸੁਣਿਆ ਸੀ ਕਿ ਪੁੱਤ ਨੂੰ ਆਪੇ ਪਾਲ ਕੇ ਆਪੇ ਮਾਰਨਾ ਹੋਵੇ ਜੇ ਹੁਣ ਫਸਲ ਦੇ ਵਿੱਚ ਕੁਝ ਆਵੇ ਹੀ ਨਾ ਤਾਂ ਫਿਰ ਉਹਦਾ ਫਸਲ ਦਾ ਕਰੀਏ ਕੀ ਜੀ ਹੁਣ ਖੜੀ ਕਰਕੇ ਫਿਰ ਅੱਗੇ ਕਟਾਈ ਸਿਰ 'ਤੇ ਉਹ ਅਲੱਗ ਖਰਚਾ ਪਏਗਾ ਕੰਬਾਈਨ ਦਾ ਫਿਰ ਉਸ ਤੋਂ ਬਾਅਦ ਪਰਾਲੀ ਨੂੰ ਸਾਂਭਣ ਵਾਸਤੇ ਉਹਦੇ ਵਾਸਤੇ ਅਲੱਗ ਲੇਬਰ ਚਾਹੀਦੀ ਹੈ ਜੇ ਦਾਣਾ ਵਿੱਚ ਹੈ ਨਹੀਂ ਤਾਂ ਫਿਰ ਅਸੀਂ ਖਰਚਾ ਕਿੱਥੋਂ ਕਰਾਂਗੇ ਫਿਰ ਠੇਕਾ ਕਿਵੇਂ ਦਊਂਗੇ ਤੁਸੀਂ ਠੇਕਾ ਤਾਂ ਚਲੋ ਦੇਖਦੇ ਹਾਂ ਹੁਣ ਠੇਕਾ ਤਾਂ ਆ ਗਿਆ ਠੇਕੇ ਵਾਲੇ ਦਾ ਕਰਜ਼ਾ ਲੱਗਦਾ ਚੜ ਜਾਏਗਾ ਹੁਣ ਫਿਰ ਕਰਜ਼ਾ ਤਾਂ ਚੜੇਗਾ ਜੀ ਕਰਜ਼ੇ ਤੋਂ ਪਹਿਲਾਂ ਕਣਕ ਦਾ ਝਾੜ ਘੱਟ ਨਿਕਲਿਆ ਉਹਦੇ ਕਰਕੇ ਆਸ ਸੀਗੀ ਵੀ ਚਲੋ ਜੀਰੀ ਦੇ ਵਿੱਚ ਹੋ ਜਾਏਗਾ ਘਰ ਪੂਰਾ ਪਰ ਹੁਣ ਇਹ ਬਿਲਕੁਲ ਇਹ ਖਤਮ ਹੀ ਹੋ ਗਈ ਹੈ ਇਹਦੇ ਵਿੱਚ ਬਿਲਕੁਲ ਵੀ ਨਹੀਂ ਰਹੀ ਕੀ ਉਮੀਦ ਕਰਦੇ ਹੋ ਚੰਡੀਗੜ੍ਹ ਪ੍ਰਸ਼ਾਸਨ ਤੋਂ ਕਿ ਤੁਹਾਡੀ ਹੋ ਜਾਏਗੀ ਸੁਣਵਾਈ ਕੀ ਉਮੀਦ ਕਰ ਲੱਗਦੇ ਤੁਹਾਨੂੰ ਉਮੀਦ ਤਾਂ ਹੈ ਜੀ ਉਮੀਦ ਤਾਂ ਦੁਨੀਆ ਕਾਇਮ ਹੈਗੀ ਹੈ ਲੇਕਿਨ ਕੋਈ ਸੁਣੇ ਆ ਕੇ ਤਾਂ ਹੀ ਹੈ ਜੀ ਇੱਥੇ ਹੁਣ ਤੁਹਾਡੇ ਚੈਨਲ ਦੇ ਥਰੂ ਹੈ ਜੇ ਕੋਈ ਆਉਂਦਾ ਹੈ ਦੇਖੋ ਪਤਾ ਲੱਗਦਾ ਕੋਈ ਨੀਂਦ ਤੋਂ ਖੁੱਲਦੀ ਹੈ ਉਹਨਾਂ ਦੀ ਅੱਖ ਖੁੱਲਦੀ ਹੈ ਬਿਲਕੁਲ ਤੁਸੀਂ ਦੇਖੋ ਕਿ ਜਿਹੜੇ ਕਿਸਾਨ ਨੇ ਚੰਡੀਗੜ੍ਹ ਪ੍ਰਸ਼ਾਸਨ ਨੂੰ ਵੀ ਉਡੀਕ ਕਰ ਰਹੇ ਨੇ ਕਿ ਕਦੋਂ ਉਹਨਾਂ ਦੀ ਸੁਣਵਾਈ ਹੋਵੇਗੀ ਕਿਉਂਕਿ ਬੜੀ ਮੁਸ਼ਕਲ ਦੇ ਨਾਲ ਕਿਸਾਨਾਂ ਨੇ ਆਪਣਾ ਉਹੀ ਧੰਦਾ ਰੱਖਿਆ ਹੋਇਆ ਕਿਸਾਨਾਂ ਨੇ ਫਸਲਾਂ ਲਾ ਕੇ ਫਸਲਾਂ ਬੀਜ ਕੇ ਆਪਣੇ ਘਰ ਦਾ ਗੁਜ਼ਾਰਾ ਕਰਨ ਵਾਸਤੇ 40,000 ਠੇਕੇ ਨੂੰ ਇਹ ਫਸਲਾਂ ਜਿਹੜੀਆਂ ਪਾਲੀਆਂ ਨੇ ਪਰ ਹੁਣ ਆਪ ਹੀ ਵਾਹਣਾ ਪੈ ਰਿਹਾ ਚੰਡੀਗੜ੍ਹ ਪ੍ਰਸ਼ਾਸਨ ਦੇ ਕਿਸ ਅਧਿਕਾਰੀ ਕੋਲ ਤੁਹਾਨੂੰ ਲੱਗਦਾ ਕਿ ਸੁਣਵਾਈ ਹੋਣੀ ਚਾਹੀਦੀ ਹੈ ਕੀ ਮੰਗ ਹੈ ਉਹਨਾਂ ਤੱਕ ਤੁਹਾਡੀ ਸਾਡੀ ਤਾਂ ਮੰਗ ਇਹ ਹੈ ਜੀ ਮਾੜਾ ਮੋਟਾ ਸਾਡਾ ਮਿਲ ਜਾਏ ਜਾਂ ਮੁਆਵਜ਼ਾ ਮਿਲ ਜਾਵੇ ਜੀ ਅੱਛਾ ਬਾਈ ਇਹ ਵੀ ਦੱਸਿਆ ਜਾਂਦਾ ਕਈ ਜਗ੍ਹਾ ਕਿ ਇਸ ਜਿਹੜਾ ਵਾਇਰਸ ਆਇਆ ਚਾਈਨਾ ਦਾ ਇਹਦੇ ਨਾਲ ਕਹਿੰਦਾ ਅਗਲੀ ਫਸਲ ਨੂੰ ਵੀ ਬਹੁਤ ਵੱਡਾ ਅਸਰ ਪਵੇਗਾ ਕਣਕ ਤੋਂ ਸ਼ੁਰੂਆਤ ਹੋਈ ਹੋਈ ਹੈ ਜੀ ਹੁਣ ਤੁਹਾਡੇ ਸਾਹਮਣੇ ਕਣਕ ਨੇ ਕੋਈ ਇਸ ਵਾਰੀ ਝਾੜਨੇ 12-13 ਤੋਂ ਉੱਪਰ ਕੋਈ ਨਹੀਂ ਟੱਪਿਆ ਹੈ ਅਤੇ ਹੁਣ ਜੀਰੀ 'ਤੇ ਆਸ ਸੀਗੀ ਇਹ ਜੀਰੀ ਦਾ ਵੀ ਤੁਸੀਂ ਦੇਖ ਰਹੇ ਹੋ ਕੀ ਹਾਲ ਹੈ ਅਤੇ ਦਿਖਾਓ ਕੈਮਰਾਮੈਨ ਨੂੰ ਬੋਲੋਗੇ ਅੱਗੇ ਤੱਕ ਦੇਖੇ ਕਿਆ ਹਾਲ ਹੈ ਜੀ ਕੋਈ ਇਲਾਜ ਦਾ ਵੀ ਤੁਹਾਨੂੰ ਡਾਕਟਰਾਂ ਤੱਕ ਕੋਈ ਗੱਲਬਾਤ ਨਹੀਂ ਪਤਾ ਲੱਗੀ ਸਪਰੇਹਾਂ ਕਰਨੀਆਂ ਜੀ ਜਿੱਦਾਂ ਆਪਣਾ ਜਾਂਦੇ ਆ ਆਪਾਂ ਜਿਹਦੇ ਕੋਲੋਂ ਆਪਣਾ ਜਿਹਨ ਤੋਂ ਦਵਾਈਆਂ ਲੈ ਕੇ ਆਈ ਦੀਆਂ ਇੱਥੇ ਜਾਂਦੇ ਹਾਂ ਉਹ ਦੇ ਦਿੰਦੇ ਹਾਂ ਸਪਰੇ 4 ਵਾਰੀ ਕਰਕੇ ਦੇਖ ਲਈ ਕੋਈ ਫਰਕ ਨਹੀਂ ਉਹ ਵੀ ਪੈਸਾ ਖਰਾਬ ਗਿਆ ਉਹ ਵੀ ਖਰਚਾ ਹੀ ਹੋ ਰਿਹਾ ਮਤਲਬ ਮੁਨਾਫਾ ਕੋਈ ਨਹੀਂ ਦਿਖ ਰਿਹਾ ਜੀ ਹਾਂਜੀ ਬਿਲਕੁਲ ਤੁਸੀਂ ਦੇਖੋ ਕਿ ਲਗਾਤਾਰ ਜਿਹੜੇ ਕਿਸਾਨ ਪਰੇਸ਼ਾਨ ਨੇ ਨਦੀ ਦਾ ਸਾਡਾ ਬਹੁਤ ਇੱਥੇ ਉਹ ਆ ਬਈ ਇੱਥੇ ਲਾਸ਼ਾਂ ਬਹੁਤ ਆਈਆਂ ਹੜ ਕੇ ਸਾਲ ਨਦੀ ਆਉਂਦੀ ਓ ਆਉਂਦੀ ਆ ਇਹ ਪਟਿਆਲਾ ਕੀ ਰਾਉ ਜਾ ਰਹੀ ਹੈ ਇਹਦੇ ਲਾਗਲਾ ਕੰਢੀ ਏਰੀਆ ਜਿੰਨਾ ਵੀ ਹੈ ਇਹ ਸਾਰਾ ਫਸਲੀ ਏਰੀਆ ਹੈ ਇਹ ਜਿੱਦਣ ਅੱਜ ਫਸਲ ਲਈ ਆ 2-3 ਦਿਨ ਨਦੀ ਆ ਜਾਣੀ ਉਹ ਸਾਰੀ ਚੋਗਤ ਤੁਹਾਡੀ ਫਸਲਾਂ ਇਹ ਵੀ ਖਤਮ ਹੋ ਜਾਣੀਆਂ ਨਦੀ ਹਰੇਕ ਵਾਰੀ ਪਨਾ ਫਿਰਦਾ ਜੀ ਇਹਦੇ ਤੇ ਹਾਂਜੀ ਮੈਨੂੰ ਕਿ ਤੁਸੀਂ ਦੇਖੋ ਕਿ ਕਿਸਾਨ ਜਿਹੜੇ ਲਗਾਤਾਰ ਪਰੇਸ਼ਾਨ ਨੇ ਲੋਕ ਕਮੈਂਟਾਂ ਦੇ ਵਿੱਚ ਤਾਂ ਬਹੁਤ ਕੁਛ ਗੱਲਾਂ ਕਰਦੇ ਨੇ ਕਿ ਮਹਿੰਗੀਆਂ ਜ਼ਮੀਨਾਂ ਨੇ ਕੀ ਲੋੜ ਹੈ ਖੇਤੀ ਕਰਨ ਦੀ ਪਰ ਅਗਰ ਖੇਤੀ ਨਹੀਂ ਹੋਵੇਗੀ ਤੁਹਾਡੇ ਬੱਚੇ ਵੀ ਕਿੱਥੋਂ ਖਾਣਗੇ ਇਹ ਚਾਵਲ ਜਾਂ ਫਿਰ ਇਹ ਆਟਾ ਅਗਰ ਕਿਸਾਨ ਬੀਜਣੇ ਤੋਂ ਹਟ ਗਏ ਤਾਂ ਹੁਣ ਕਿਸਾਨਾਂ ਨੂੰ ਮੁਸ਼ਕਲ ਸਮੇਂ ਦੇ ਵਿੱਚ ਤੁਹਾਡੀ ਲੋੜ ਹੈ ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਆ ਕਰੋ ਕਿਉਂਕਿ ਪ੍ਰਸ਼ਾਸਨ ਤੱਕ ਪਹੁੰਚੇਗੀ ਆਵਾਜ਼ ਤਾਂ ਹੀ ਜਾ ਕੇ ਪ੍ਰਸ਼ਾਸਨ ਜਾਗਦਾ ਹੈ ਕਿਉਂਕਿ ਪਿਛਲੇ ਦਿਨ ਵੀ ਅਸੀਂ ਪੰਜਾਬ ਦੇ ਵਿੱਚ ਵੀ ਲਗਾਤਾਰ ਕਿਸਾਨਾਂ ਦੀ ਆਵਾਜ਼ ਚੁੱਕ ਰਹੀ ਹਾਂ ਪ੍ਰਸ਼ਾਸਨ ਤੱਕ ਪਹੁੰਚਾ ਰਹੀ ਹਾਂ ਸੁਣਵਾਈ ਵੀ ਹੋਈ ਹੈ ਕਈ ਜਗ੍ਹਾ ਮੰਤਰੀ ਸਾਹਿਬ ਵੀ ਪਹੁੰਚੇ ਨੇ ਕਈ ਜਗ੍ਹਾ ਕਈ ਅਧਿਕਾਰੀ ਵੀ ਪਹੁੰਚੇ ਨੇ ਤਾਂ ਹੁਣ ਦੇਖਦੇ ਚੰਡੀਗੜ੍ਹ ਪ੍ਰਸ਼ਾਸਨ ਦੇ ਅਧੀਨ ਇਹ ਜਿਹੜੀ ਜ਼ਮੀਨ ਦੱਸਿਆ ਜਾਂਦਾ ਆਉਂਦੀ ਹੈ ਪਰ ਅਜੇ ਤੱਕ ਕੋਈ ਅਧਿਕਾਰੀ ਇੱਥੇ ਨਹੀਂ ਪਹੁੰਚਿਆ ਪਰ ਆਖਰ ਨੂੰ ਅੱਜ ਇਹ ਤੁਸੀਂ ਦੇਖੋ ਜਿਹੜੀ ਇਹ ਫਸਲ ਸਾਹਮਣੇ ਖੜ੍ਹੀ ਹੈ ਝੋਨੇ ਦੀ ਇਹ ਸਾਰੀ ਦੱਸਿਆ ਜਾ ਰਿਹਾ ਕਿ ਬਰਬਾਦ ਹੋ ਗਈ ਉਸ ਚਾਈਨਾ ਵਾਇਰਸ ਦੇ ਕਾਰਨ
इस नूं बीजे नहीं पिया, पर हुण किसानां ने बड़े मुश्किल दे नाल करड़ा दिल करके अपना दुखी हिरदे दे नाल इस फसल नूं वाहण लगे ने, क्योंकि अगर अगली फसल जिहड़ी है वह भी खत्म हो जाएगी। जिहड़ा वायरस है पहला कणक तो शुरू होया, हुण इह जिहड़ी झोने दी फसल दे विच आ गया, पर आउण वाला जिहड़ा कोई होर फसल है उस दे विच ना जावे, इस नूं लगे पहलां ही इह बाहर रहे ने। पर चंडीगढ़ प्रशासन नूं चाहीदा कि इन्हें सुनवाई करे, कुछ किसान बचे ने चंडीगढ़ दे विच, पर हुण देखदे हां कि कदों चंडीगढ़ दे अधिकारी इन्हां नूं मुआवजे वास्ते कोई रिपोर्ट बनाउंदे ने। इन्हां ने इह भी दस्सिया कि असीं इक लवारस तरह, ना तां इत्थे कोई सुनवाई हुंदी है ना कोई अधिकारी आंदा है। पहलां इत्थे BDPO दफ्तर ही बनया होया सी, पर वह भी खत्म कर दिता, पर हुण इत्थे जिहड़ा एग्रीकल्चर डिपार्टमेंट है वह कदों आंदा है इह तां आने वाला टाइम ही दसेगा। पर उम्मीदां किसानां दीआं चंडीगढ़ प्रशासन दे पूरीआं ने, आने वाला समय ही देखदे हां कि कदों इन्हां दी सुनवाई हुंदी है। थोड़े नाल कैमरामैन सुमित दे नाल हरतेज सिंह जी। ऑल वर्ल्ड ओपन चैलेंज 21 मिंटां दे विच पाओ हुण हर समस्या दा समाधान। गुरु अकबर जी, समस्या जिवें कि नौकरी, कारोबार, ग्रह कलेश, स्वतंत्र दुश्मन तो छुटकारा, तरक्की, प्रेम व्याह, फिल्म, विदेश यात्रा, लॉटरी नंबर, पति पत्नी दे विच अनबन, मन चाया वशीकरण करवाओ, जमीन जायदाद, तलाक, कोर्ट केस, मुठ करनी, पता लुधियाना, मिलो या फोन करो 98786 32838।